जो बोले सो निर्भय, भगवान वाल्मीकि जी महाराज की जय। सुगुरु रूप गुरु नु प्यारी साध संगत जीओ, सरबण कर रहे हो आप जी सुहावना सफर। जिस विच आप जी ने सरबण किया कि किमें सच्चे पातशाह सतगुरु ग्याना जी महाराज जी ने कोई चक्रवर्ती संत महापुरश मिलन दे लई आउंदे ने, ते मन विच एक इच्छा जताउंदे ने कि ये सतगुरु साडी मन की इच्छा है कि कुंभ का मेला जो 12 साल बाद हरिद्वार लगता आप जी दे नाल यह मेला देखा जाए। सतगुरु जी किवें उन्हां दी अरदास बेनती स्वीकार करते हैं, सरबण किया आप जी ने, आप जी ने सरबण किया कि किवें सच्चे पातशाह सतगुरु ग्याना जी महाराज माता राज राणी जी दे कोलों आग्या लैण दे लई आउंदे ने। ते जदों माता बहुत ही सत्कार दे नाल आखदी है कि मैं तुहानूं की वरदान देवां, तुसीं ते एक अवतार हो, ते किवें सच्चे पातशाह सतगुरु ग्याना जी महाराज मां की वडियाई करते हैं, क्योंकि पावन श्री योग वशिष्ठ की बाणी भी सानू यह उपदेश दिंदी है, जननी और जन्म भूमि स्वर्ग से बढ़कर है। सरवण कीता आप जी ने कि आग्या लै परिवार के कोलों सच्चे पातशाह तुर पैंदे हैं। सुभाओ इस तो अगे सफर सरवण करिए, भावना बनाइए कि सच्चे पातशाह सतगुरु ग्याना जी महाराज जी दे नाल असी उन्हां दी संगत दे रूप विच, उन्हां दे सेवकां दे रूप विच इस सफर दे विच असी हाँ। अजिही भावना बनाइए जो बोले सो निरभय, भगवान वाल्मीकि जी महाराज की जय। दोहिरा पूरण तुरे चिगामियो जा सतगुरु दीन दयाल पूरण तुरे चिगामियो जा सतगुरु दीन दयाल तद आदर माइन संभाल के सतगुरु ले लई नाल तुरे च गावियो सतगुरु तुरे चुगावियो सतगुरु नाल तुरे गुणवान करना है सी कुंभदा जीना ने इशनान करना है सी कुंभदा जीना ने इशनान जीना ने इशनान लीता ग्रंथ रमाइंदा सतगुर अपने नाल रचिया जिसनु आप है गुरु वाल्मीकि प्रितपाल
ਰਚਿਆ ਜਿਸਨੂੰ ਆਪ ਹੈ ਗੁਰੂ ਵਾਲਮੀਕ ਪ੍ਰਿਤਪਾਲ ਨਾਗ ਫਣੀ ਨਰਸਿੰਘੇ ਪੂਰਨ ਸੰਤ ਮਹਾਨ ਗੂੰਜਾ ਪਹੁੰਚੀਆਂ ਅੰਬਰੀ ਖੁਸ਼ ਹੋਏ ਭਗਵਾਨ ਅੱਗੇ ਚੰਡਾ ਚੁਲਦਾ ਲਾਲ ਜਿਵੇਂ ਹਲਵਾਨ ਜਿਸ ਤੇ ਬਖਸ਼ਿਆ ਸ਼੍ਰੀ ਵਾਲਮੀਕ ਜੀ ਤੀਰ ਕਮਾਨ ਨਿਸ਼ਾਨ ਪੰਧ ਮਕਾਉਂਦੇ ਜਾ ਰਹੇ ਚਾ ਚੜੇ ਅਸਮਾਨ ਮੰਜ਼ਲ ਮੁੱਠੀਆਂ ਭਰ ਰਹੀ ਹੋਠਾਂ ਤੇ ਮੁਸਕਾਨ ਦੇਖਣ ਜਲਵਾ ਗੁਰਾਂ ਦਾ ਭੱਜ ਭੱਜ ਆਉਂਦੇ ਲੋਕ ਪਿੰਡ ਪ੍ਰਸ਼ਾਦੇ ਵਰਜਦੇ ਸਤਿਗੁਰੂ ਜੀ ਨੂੰ ਰੋਕ ਭਗਤ ਜਨਾਂ ਦੀ ਵੇਖ ਕੇ ਭਗਤ ਜਨਾਂ ਦੀ ਵੇਖ ਕੇ ਸ਼ਰਦਾ ਅਤੇ ਪਿਆਰ ਗੁਰੂ ਗਿਆਨ ਨਾਥ ਮਹਾਰਾਜ ਜੀ ਕਰ ਦੇਂਦੇ ਪਰਉਪਕਾਰ ਸਤਿਗੁਰੂ ਜਿਹੜੇ ਨਗਰ ਵਿੱਚ ਬਹਿ ਕੇ ਲਾਉਣ ਦੀਵਾਨ ਸਵਰਗਪੁਰੀ ਬਣ ਜਾਵਦਾ ਉਹ ਨੂਰੀ ਅਸਥਾਨ ਸਵਰਗਪੁਰੀ ਬਣ ਜਾਵਦਾ ਉਹ ਨੂਰੀ ਅਸਥਾਨ ਬੈਠ ਸਿੰਘਾਸਣ ਸਤਿਗੁਰੂ ਕਰਨ ਜਦੋਂ ਵਖਿਆਨ ਸ਼ਬਦ ਗੁਰਾਂ ਦੇ ਜਾਪਦੇ ਈਸ਼ਵਰ ਦਾ ਫੁਰਮਾਨ ਸ਼ਬਦ ਗੁਰਾਂ ਦੇ ਜਾਪਦੇ ਈਸ਼ਵਰ ਦਾ ਫੁਰਮਾਨ ਗੌਰਾ ਭਗਤ ਪਿਆਰ ਨਾਲ ਤਬਲਾ ਜਦੋਂ ਵਜਾਏ ਸੁਣ ਸੁਣ ਜਾਗੇ ਆਦਮਾ ਈਸ਼ਵਰ ਨਜ਼ਰੀ ਆਏ ਸੁਣ ਸੁਣ ਜਾਗੇ ਆਦਮਾ
ईश्वर नजरी आए। एक तारा फड़के सतगुरु जा गीत प्रभु दे गौण चैचल चित समाधिया तद बै बै लागे लौण वंडे नाम कुमारिया वंडे नाम कुमारिया वंडे नाम कुमारिया मेरे सतगुरु दा प्रचार जलवा इंद्रपुरी दा मेरे सतगुरु दा दरबार साधु संत महात्मा कीर्ति ते किरसान चारे वर्ण श्रेणिया निर्धन ते धनवान गुरु ज्ञाननाथ महाराज दे गुरु ज्ञाननाथ महाराज दे इंज बैंदे दरबार चांद द्वारे जिस तरह तारियां दा परिवार चांद द्वारे जिस तरह तारियां दा परिवार दिल विच ठंडा पार है दिल विच ठंडा पार है मेरे सतगुरु जी दे बोल सतगुरु कहिंदे गुरमुखो एह जीवन अनमोल आज पुरख संसार दे आज पुरख संसार दे रचिया जिना जहान लिख गए विच रमन दे श्री वाल्मीकि भगवान लिख गए विच रमन दे श्री वाल्मीकि भगवान ये जग सुपना रहन है झूठा है संसार भगती एक भगवान दी संकट मेटन हार जिसने बख्शिया जिस्म है बख्शे जिसने प्राण पानी हवा नियमता बख्शिया पैनन खान पानी हवा नियमता
बख्शिया पहनन खान। बिन मंगिया बख्शे हाथ पैर नैन नक्श अनमोल। बख्शी अकल दिमाग जीबा मिठे बोल। जेकर बख्शिया रब दाई उदम अकल शरीर करके किरत शरीर दी जो कोई बने अमीर। कोठियां कारा बगियां बंगले अते व्यापार बाग बगीचे दौलता सोभा दे भंडार। गाइयां मजियां कोड़ियां खुले खेत महान। सनेता रुतबे कुर्सियां राजबाग दी शान। सब कुछ सदका जिस्म दा सब कुछ सदका जिस्म दा बख्शिया जो पकवान ताबिर का दा प्यारियो पुरुष करे अभिमान। ताबिर का दा प्यारियो पुरुष करे अभिमान। पुरुष करे अभिमान। दिता जो भगवान दा ईश्वर लेखे लाए ओ जन्म सवारे अपना दरगाह विच पूजिया जाए। ओहं सोहं शब्द जो जीवन दे पलट ऐड़ा पिंगला सुखमना दे चुरासी घट। ए है जन्म मुलड़ा बड़े मिले नसीबा नाल। इसनू तरसन देवते स्वर्गी जोतां वाल। प्यारे ओ पाठ रमाइंदा करे जो किचित लाए ओ पुरुष जहान दे। मन इच्छे फल पाए अजर अमर त्रैकाल दे दर्शी। अजर अमर त्रैकाल दे दर्शी पुरुष महान। प्रभु वाल्मीक भगवान जी दे गए खुद वरदान। प्रभु वाल्मीक भगवान जी
दे गए खुद वरदान। गुरु ज्ञान नाथ महाराज तो सुन सुन ब्रह्म ज्ञान, चारे वर्ण जहान दे बन गए श्रद्धावान। चरण चढ़ावे लग पे रौन का बेशुमार, सतगुरु बख्शन बरकता फुल्ला सने बहार। दुध पुत ते लक्ष्मी जो कोई मंगदा आन, दर्द मदानू बख्श दे खुशियां जानी जान। आ खोट भंडारे वरत दे पिंड पिंड होन दीवान, सतगुरु सच्चे नाम विच रंग दे जान जहान। सतगुरु सच्चे नाम विच रंग दे जान जहान। एक पिंड हुंदा सतसंग अगले पिंड उड़ीक, सोभा पूरन गुरां दी पहुंची अंबरां दीक। सोभा पूरन गुरां दी पहुंची अंबरां दीक, जो बोले सो निरपै। भगवान वाल्मीकि जी महाराज की जय। श्री श्री 108 सतगुरु गुरु ज्ञान नाथ जी महाराज की जय। सचखंड वासी सतगुरु गुरु पूरन नाथ जी महाराज की जय। गुरगद्दी ते विराजमान संत गिरधारी नाथ जी महाराज की जय। ओम गुरु जी आदेश, ओम गुरु जी आदेश। गुरु नूं प्यारी साध संगत जीओ, सरवण कर रहे हो आप जी अमृत में इलाही बाणी श्री आदिवासियां दे कौमी ग्रंथ साहिब ज्ञान प्रकाश जी महाराज जी दे विचों। सुभावना सफर जदों सच्चे पातशाह माता राजकराणी पिता हाकम सिंह सरदार जी दे हुकम दे विच उन्हां तों आग्या लै चक्रवर्ती जो संत महापुरश सतगुरां नूं मिलन दे लई आए सन ते कुछ सरदालू संगतां नूं नाल लै के हरिद्वार कुंभ दे मेले लई निकल पैंदे ने। जदों सतगुरु गुरु ग्याना जी महाराज परिवार तो आग्या लै मानावाल
ਨਗਰ ਤੋਂ ਤੁਰਦੇ ਨੇ ਤੇ ਸੰਗਤਾਂ ਸਤਿਗੁਰਾਂ ਨੂੰ ਤੋਰਨ ਦੇ ਲਈ ਤੁਰ ਪੈਂਦੀਆਂ ਹਨ। ਚੁਗਾਵੇਂ ਤੱਕ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀ ਨੂੰ ਤੋਰਨ ਦੇ ਲਈ ਸੰਗਤਾਂ ਜਾਂਦੀਆਂ ਹਨ। ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਚੁਗਾਵੇਂ ਵਿੱਚ ਪਹੁੰਚ ਕੇ ਸਤਸੰਗ ਕਰਦੇ ਨੇ ਤੇ ਸੰਗਤਾਂ ਨੂੰ ਅਸੀਸਾਂ ਦੇ ਵਰਦਾਨ ਬਖਸ਼ਦੇ। ਚੁਗਾਵੇਂ ਤੋਂ ਸਤਸੰਗ ਕਰਨ ਤੋਂ ਬਾਅਦ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਅੱਗੇ ਵੱਲ ਤੁਰ ਪੈਂਦੇ ਨੇ। ਮਹਾਰਾਜ ਜੀ ਕੀ ਲਿਖਦੇ ਨੇ, ਧੰਨ ਧੰਨ ਝੋਟੀ ਪਾਤਸ਼ਾਹ ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਬਾਣੀ ਵਿੱਚ ਸ਼ਲੋਕ ਦਰਜ ਕਰਦੇ ਨੇ, ਪੂਰਨ ਤੁਰੇ ਚੁਗਾਵੇਂ ਉਹ ਜਾਂ ਸਤਿਗੁਰੂ ਦੀਨ ਦਿਆਲ, ਤਦ ਆਦਰ ਮਾਇਨ ਸੰਭਾਲ ਕੇ ਸਤਿਗੁਰ ਲੈ ਲਈ ਨਾਲ। ਜਦੋਂ ਇਸ ਸਫ਼ਰ 'ਤੇ ਸਤਿਗੁਰੂ ਗਿਆਨਾ ਜੀ ਮਹਾਰਾਜ ਤੁਰ ਪਏ ਅਤੇ ਪਰਮਾਤਮਾ ਭਗਵਾਨ ਵਾਲਮੀਕ ਜੀ ਮਹਾਰਾਜ ਦੀ ਬਖਸ਼ਿਸ਼ ਸ਼੍ਰੀ ਆਦਿ ਰਮਾਈ ਨੂੰ ਆਪਣੇ ਨਾਲ ਲੈ ਲਿਆ, ਚੁਗਾਵੇਂ ਉਹ ਸਤਿਗੁਰ ਜੀ ਤੁਰ ਪਏ। ਜਿਨ੍ਹਾਂ ਜਿਨ੍ਹਾਂ ਸ਼ਰਧਾਲੂਆਂ ਨੇ ਕੁੰਭ ਦੇ ਮੇਲੇ ਵਿੱਚ ਇਸ਼ਨਾਨ ਕਰਨਾ ਸੀ, ਉਹ ਸ਼ਰਧਾਲੂ ਸਤਿਗੁਰਾਂ ਦੇ ਨਾਲ ਤੁਰ ਪਏ। ਨਾਗ ਫਣੀ ਨਰ ਸਿੰਘੇ ਗੂੰਜ ਰਹੇ ਹਨ, ਜਿਨ੍ਹਾਂ ਦੀ ਆਵਾਜ਼ ਅੰਬਰਾਂ ਤੱਕ ਜਾ ਰਹੀ ਹੈ। ਇਹ ਗੂੰਜਾਂ ਦੇਖ ਉਹ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਦਇਆਵਾਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਮਹਾਰਾਜ ਖੁਸ਼ ਹੋ ਰਹੇ ਨੇ। ਸਤਿਗੁਰੂ ਜੋਜੀ ਪਾਤਸ਼ਾਹ ਪੂਰਨ ਨਾਥ ਜੀ ਮਹਾਰਾਜ ਸਮਝਾਉਣਾ ਕਰਦੇ ਹਨ, ਅੱਗੇ ਅੱਗੇ ਸਤਿਗੁਰਾਂ ਦਾ ਦਿੱਤਾ ਹੋਇਆ ਇਹ ਨਿਸ਼ਾਨ ਸਾਹਿਬ ਝੁਲਦਾ ਜਾ ਰਿਹਾ ਹੈ, ਜਿਸਦੇ ਉੱਤੇ ਪਰਮਾਤਮਾ ਤਿੰਨਾਂ ਲੋਕਾਂ ਦੇ ਮਾਲਕ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਨੇ ਤੀਰ ਕਮਾਨ ਦੀ ਦਾਤ ਬਖਸ਼ੀ ਹੋਈ ਹੈ। ਸੰਗਤਾਂ ਪੈਂਡੇ ਨੂੰ ਖਤਮ ਕਰਦੀਆਂ ਜਾ ਰਹੀਆਂ ਨੇ ਤੇ ਹਿਰਦੇ ਦੇ ਵਿੱਚ ਚਾਅ ਅਸਮਾਨੀ ਚੜਿਆ ਹੋਇਆ ਹੈ। ਜਿਉਂ ਜਿਉਂ ਪੈਣਾ ਮੁੱਕਦਾ ਜਾ ਰਿਹਾ ਹੈ, ਹੋਠਾਂ ਤੇ ਮੁਸਕਾਨ ਵੱਧਦੀ ਜਾ ਰਹੀ ਹੈ ਤੇ ਦੂਜੇ ਪਾਸੇ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀ ਦਾ ਜਲਵਾ ਦੇਖਣ ਦੇ ਲਈ ਸੰਗਤਾਂ ਆਪਣੇ ਨਗਰਾਂ ਦੇ ਵਿੱਚੋਂ ਭੱਜ ਭੱਜ ਆ ਰਹੀਆਂ ਨੇ। ਜਿਸ ਨਗਰ ਵਿੱਚ ਵੀ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿੰਦੇ, ਉਸ ਤੋਂ ਅਗਲੇ ਪਿੰਡ ਦੀਆਂ ਸੰਗਤਾਂ ਸਤਿਗੁਰੂ ਜੀ ਦੀ ਉਡੀਕ ਦੇ ਵਿੱਚ ਖੜੀਆਂ ਨੇ ਤੇ ਮਹਾਰਾਜ ਜੀ ਕੀ ਲਿਖਦੇ ਨੇ, ਦੇਖਣ ਜਲਵਾ ਗੁਰਾਂ ਦਾ ਭੱਜ ਭੱਜ ਆਉਂਦੇ ਲੋਕ, ਪਿੰਡ ਪ੍ਰਸ਼ਾਦ ਦੇ ਵਰਜਦੇ ਸਤਿਗੁਰੂ ਜੀ ਨੂੰ ਰੋਕ। ਪਿੰਡ ਪਿੰਡ ਨਗਰ ਨਗਰ ਪ੍ਰਸ਼ਾਦਿਆਂ ਦੇ ਲੰਗਰ ਲੱਗੇ ਹੋਏ ਨੇ, ਸਤਿਗੁਰਾਂ ਨੂੰ ਰੋਕ ਰੋਕ ਕੇ ਸੰਗਤਾਂ ਨੂੰ ਜੋ ਸ਼ਰਧਾਲੂ ਸਤਿਗੁਰਾਂ ਦੇ ਨਾਲ ਚੱਲ ਰਹੇ ਨੇ ਉਹਨਾਂ ਦੇ ਪ੍ਰਸ਼ਾਦਿਆਂ ਦਾ ਪ੍ਰਬੰਧ ਕੀਤਾ ਹੋਇਆ ਨਗਰ ਨਗਰ ਨੇ ਤੇ ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਜਦੋਂ ਆਪਣੇ ਭਗਤਾਂ ਦੀ ਸ਼ਰਧਾ ਤੇ ਇਹ ਪਿਆਰ ਨੂੰ ਦੇਖਦੇ ਨੇ ਤੇ ਦੀਨ ਦੁਨੀਆਂ ਦੇ ਮਾਲਕ ਕਲਯੁਗ ਦੇ ਅਵਤਾਰ ਸਤਿਗੁਰੂ ਗਿਆਨਾ ਜੀ ਮਹਾਰਾਜ ਮਨ ਭਾਉਂਦੇ ਮਨ ਇੱਛੇ ਵਰਦਾਨ ਦੇ ਜਾ ਰਹੇ ਧੰਨ ਧੰਨ ਝੋਜੀ ਪਾਤਸ਼ਾਹ ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਸਮਝਾਉਣਾ ਕਰਦੇ ਨੇ ਕਿ ਧੰਨ ਧੰਨ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜਿਸ ਵੀ ਨਗਰ ਵਿੱਚ ਦੀਵਾਨ ਲਗਾਉਂਦੇ ਨੇ ਉਹ ਨਗਰ ਸਵਰਗਪੁਰੀ ਬਣ ਜਾਂਦਾ, ਉਹ ਅਸਥਾਨ ਸਵਰਗ ਤੋਂ ਵੱਧ ਕੇ ਬਣ ਜਾਂਦਾ ਜਿੱਥੇ ਮੇਰੇ ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ
ਬੈਠ ਕੇ ਬਚਨ ਵਿਲਾਸ ਕਰਦੇ ਹਨ, ਪ੍ਰਵਚਨ ਕਰਦੇ ਹਨ, ਸੰਗਤਾਂ ਨੂੰ ਆਪਣੇ ਅਮੋਲਕ ਬਚਨਾਂ ਦੇ ਨਾਲ ਨਿਹਾਲ ਕਰਦੇ ਨੇ, ਉਹ ਅਸਥਾਨ ਸਵਰਗ ਤੋਂ ਵੀ ਵੱਧ ਕੇ ਬਣ ਜਾਂਦਾ। ਤੇ ਜਦੋਂ ਸਤਿਗੁਰੂ ਗਿਆਨਾ ਜੀ ਮਹਾਰਾਜ ਸਿੰਘਾਸਨ ਤੇ ਬੈਠ ਕੇ ਸ਼ਬਦਾਂ ਦਾ ਵਿਖਿਆਨ ਕਰਦੇ ਨੇ ਆਪਣੇ ਮੁਖਾਰਬਿੰਦ ਦੇ ਵਿੱਚੋਂ, ਤੇ ਸੰਗਤਾਂ ਬਿਆਨ ਕਰਦੀਆਂ ਨੇ ਕਿ ਸ਼ਬਦ ਗੁਰਾਂ ਦੇ ਇਸ ਤਰ੍ਹਾਂ ਲੱਗਦੇ ਨੇ ਕਿ ਜਿਵੇਂ ਉਹ ਅਕਾਲ ਪੁਰਖ ਤਿੰਨਾਂ ਲੋਕਾਂ ਦਾ ਮਾਲਕ ਇਹ ਬ੍ਰਹਿਮੰਡ ਦਾ ਰਚਨਹਾਰਾ ਆਪ ਬਹਿ ਕੇ ਬਚਨ ਕਰ ਰਹੇ ਹੋਣ, ਉਹ ਆਪ ਮੁਹਾਰੇ ਬੈਠ ਕੇ ਬਚਨ ਕਰ ਰਹੇ ਹੋਣ, ਇਸ ਤਰ੍ਹਾਂ ਪ੍ਰਤੀਤ ਹੁੰਦਾ। ਤੇ ਜਦੋਂ ਗੌਰਾ ਵੀਰ ਤਬਲੇ ਦੀ ਆਵਾਜ਼ ਤਬਲੇ ਦੇ ਸੁਰ ਕੱਢਦਾ ਏ ਤੇ ਇਹ ਆਤਮਾ ਸੁੱਤੀ ਜਾਗ ਪੈਂਦੀ। ਇਹ ਆਤਮਾ ਤਬਲੇ ਦੀ ਆਵਾਜ਼ ਸੁਣ ਕੇ ਜਾਗ ਪੈਂਦੀ ਤੇ ਉਸ ਪਰਮਾਤਮਾ ਦੇ ਦਰਸ਼ਨ ਕਰਦੀ। ਇੰਨਾ ਰਸ ਸੀ ਵੀਰ ਗੌਰਾ ਭਗਤ ਜੀ ਦੇ ਤਬਲੇ ਦੀ ਆਵਾਜ਼ ਦਾ। ਤੇ ਜਦੋਂ ਮੇਰੇ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਇੱਕ ਤਾਰਾ ਫੜ ਕੇ ਉਸ ਅਕਾਲ ਪੁਰਖ ਦੇ ਗੀਤ ਗਾਉਂਦੇ ਨੇ, ਸ਼ਬਦ ਗਾਉਂਦੇ ਨੇ, ਸਿਮਰਨ ਕਰਦੇ ਨੇ, ਤੇ ਇਹ ਮਨ ਸੰਗਤਾਂ ਦੇ ਮਨ ਹਿਰਦੇ ਇਸ ਤਰ੍ਹਾਂ ਕੀਲ ਹੋ ਜਾਂਦੇ ਨੇ ਕਿ ਜਿਵੇਂ ਇਹਨਾਂ ਨੂੰ ਕੀਲ ਕੇ ਬਿਠਾਇਆ ਹੋਵੇ। ਇਹ ਸੰਗਤਾਂ ਇਸ ਤਰ੍ਹਾਂ ਸਮਾਧੀਆਂ ਲਾ ਲੈਂਦੀਆਂ ਨੇ ਕਿ ਜਿਵੇਂ ਇਹਨਾਂ ਨੂੰ ਕੀਲ ਕੇ ਬਿਠਾਇਆ ਹੋਵੇ। ਤਾਂ ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਬੇਅੰਤ ਭੰਡਾਰੇ ਬਖਸ਼ਦੇ ਹਨ ਫਿਰ ਸੰਗਤਾਂ ਨੂੰ। ਇਹ ਸਾਰਾ ਜਿਸ ਜਗ੍ਹਾ ਤੇ ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੰਦੇ ਹਨ, ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਇੰਦਰਪੁਰੀ ਤੋਂ ਵੀ ਕਿਤੇ ਸੁਹਾਵਣਾ ਇਹ ਸਤਿਗੁਰਾਂ ਦਾ ਦਰਬਾਰ ਬਣ ਜਾਂਦਾ ਹੈ। ਮਹਾਰਾਜ ਜੀ ਸਮਝਾਉਣਾ ਕਰਦੇ ਹਨ ਕਿ ਸਾਧੂ ਸੰਤ ਮਹਾਤਮਾ ਕਿਰਤੀ ਤੇ ਕਿਰਸਾਨ ਚਾਰੇ ਵਰਨ ਸ਼੍ਰੇਣੀਆਂ ਨਿਰਧਨ ਤੇ ਧਨਵਾਨ ਗੁਰੂ ਗਿਆਨ ਨਾਥ ਮਹਾਰਾਜ ਦੇ ਇੰਜ ਪੈਂਦੇ ਦਰਬਾਰ ਚੰਦ ਦੁਆਲੇ ਜਿਸ ਤਰ੍ਹਾਂ ਤਾਰਿਆਂ ਦਾ ਪਰਿਵਾਰ ਕੀ ਕਿੰਨਾ ਵੀ ਧਨਵਾਨ ਕਿਉਂ ਨਾ ਹੋਵੇ, ਕਿਸੇ ਵੀ ਜਾਤ ਦਾ ਕਿਉਂ ਨਾ ਹੋਵੇ, ਕਿੰਨਾ ਵੀ ਸ਼ਾਹੂਕਾਰ ਕਿਉਂ ਨਾ ਹੋਵੇ, ਸਤਿਗੁਰਾਂ ਦੇ ਸਨਮੁਖ ਆਲੇ ਦੁਆਲੇ ਇਸ ਤਰ੍ਹਾਂ ਬੈਠੇ ਹੁੰਦੇ ਨੇ ਜਿਵੇਂ ਚੰਦ ਦੇ ਦੁਆਲੇ ਤਾਰਿਆਂ ਦਾ ਪਰਿਵਾਰ ਹੁੰਦਾ ਹੈ। ਮਹਾਰਾਜ ਜੀ ਸੱਚੇ ਪਾਤਸ਼ਾਹ ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਦਿਲ ਦੇ ਵਿੱਚ ਹਿਰਦੇ ਦੇ ਵਿੱਚ ਠੰਡ ਪਾ ਰਹੇ ਨੇ ਸਤਿਗੁਰੂ ਜੀ ਦੇ ਅਮੋਲਕ ਬੋਲ। ਸਤਿਗੁਰੂ ਜੀ ਦੇ ਅਮੋਲਕ ਬੋਲ ਹਿਰਦੇ ਦੇ ਵਿੱਚ ਠੰਡ ਪਾ ਰਹੇ ਨੇ। ਸਤਿਗੁਰੂ ਜੀ ਸੰਗਤਾਂ ਨੂੰ ਕੀ ਸਮਝਾਉਣਾ ਕਰ ਰਹੇ ਨੇ? ਸਤਿਗੁਰੂ ਜੀ ਆਪਣੇ ਦੀਵਾਨ ਦੇ ਵਿੱਚ ਸੰਗਤਾਂ ਨੂੰ ਸਮਝਾਉਣਾ ਕਰ ਰਹੇ ਹਨ ਕਿ ਗੁਰੂ ਦੇ ਪਿਆਰਿਓ, ਇਹ ਜੋ ਇੱਕ ਸੰਸਾਰ ਹੈ ਇਹ ਇੱਕ ਸੁਪਨਾ ਹੈ, ਇਹ ਸੰਸਾਰ ਝੂਠਾ ਹੈ। ਮਹਾਰਾਜ ਜੀ ਇੱਕ ਸ਼ਲੋਕ ਦਰਜ ਕਰਦੇ ਹਨ, ਇਹ ਜਗ ਸੁਪਨਾ ਰਹਿਣ ਹੈ, ਝੂਠਾ ਹੈ ਸੰਸਾਰ, ਭਗਤੀ ਇੱਕ ਭਗਵਾਨ ਦੀ ਸੰਕਟ ਮੇਟਣ ਹਾਰ। ਕਿੰਨਾ ਵੀ ਸੰਕਟ ਕੋਈ ਭਾਰਾ ਕਿਉਂ ਨਾ ਆਵੇ, ਰਲ ਮਿਲ ਕੇ ਅਰਦਾਸ ਕਰੀਏ ਤੇ ਉਹ ਪ੍ਰਮਾਤਮਾ ਬਾਂਹ ਫੜਦਾ ਹੀ ਫੜਦਾ। ਇਹੋ ਹੀ ਬਚਨ ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਕਰਦੇ ਨੇ ਕਿ ਇਹ ਸੰਸਾਰ ਝੂਠਾ ਹੈ, ਇੱਕ ਉਸ ਪ੍ਰਮਾਤਮਾ ਦਾ ਨਾਮ ਹੀ, ਭਗਤੀ ਹੀ ਉਸ ਪ੍ਰਮਾਤਮਾ ਦੀ ਸੰਕਟ ਨੂੰ ਖਤਮ ਕਰ ਸਕਦੀ ਹੈ, ਸੰਕਟ ਕਿਹੋ ਜਿਹਾ ਵੀ ਕਿਉਂ ਨਾ ਹੋਵੇ। ਜਿਸ ਪ੍ਰਮਾਤਮਾ ਨੇ ਸਾਨੂੰ ਜਿਸਮ ਬਖਸ਼ਿਆ, ਇਸ ਜਿਸਮ ਦੇ ਵਿੱਚ ਪ੍ਰਾਣ ਬਖਸ਼ੇ ਨੇ, ਇਹ ਪਾਣੀ ਹਵਾ ਨਿਆਮਤਾਂ, ਇਹ ਖਾਣ ਪੀਣ ਦੀਆਂ ਵਸਤਾਂ ਬਖਸ਼ੀਆਂ ਹੋਈਆਂ ਨੇ, ਜਿਸ ਪ੍ਰਮਾਤਮਾ ਨੇ ਬਿਨਾਂ ਮੰਗਿਆ
ਸਾਨੂੰ ਹੱਥ ਪੈਰ ਨੈਣ ਨਕਸ਼ ਬਖਸ਼ ਦਿੱਤੇ ਨੇ। ਜਿਸ ਅਕਾਲ ਪੁਰਖ ਨੇ ਸਾਨੂੰ ਦਿਮਾਗ ਬੋਲਣ ਦੇ ਲਈ ਇਹ ਜੀਭਾ ਬਖਸ਼ੀ, ਜਿਸ ਅਕਾਲ ਪੁਰਖ ਨੇ ਸਾਨੂੰ ਇਹ ਉਦਮੀ ਸਰੀਰ ਬਖਸ਼ ਦਿੱਤਾ, ਉਸ ਪ੍ਰਮਾਤਮਾ ਨੇ ਸਾਨੂੰ ਅਕਲ ਬਖਸ਼ ਦਿੱਤੀ। ਤਾਂ ਮਹਾਰਾਜ ਜੀ ਆਖਦੇ ਨੇ ਕਿਰਤ ਕਰਕੇ ਕੋਈ ਵੀ ਇਨਸਾਨ ਧਨਵਾਨ ਬਣ ਸਕਦਾ। ਇਹ ਕੋਠੀਆਂ, ਇਹ ਕਾਰਾਂ, ਇਹ ਬੱਗੀਆਂ ਬੰਗਲੇ, ਇਹ ਵਪਾਰ, ਇਹ ਬਾਗ ਬਗੀਚੇ, ਇਹ ਦੌਲਤਾਂ, ਇਹ ਜਿੰਨੇ ਵੀ ਭੰਡਾਰ ਉਸ ਪਰਮਾਤਮਾ ਨੇ ਬਖਸ਼ਿਸ਼ ਕੀਤੇ, ਇਹ ਗਾਈਆਂ, ਇਹ ਮੱਝੀਆਂ, ਇਹ ਘੋੜੀਆਂ, ਇਹ ਖੇਤ ਖਲਿਆਨ, ਇਹ ਰੁਤਬੇ, ਇਹ ਸ਼ਾਨ ਸ਼ੌਕਤ, ਇਹ ਰਾਜ ਭਾਗ, ਇਹ ਸਭ ਕੁਝ ਬਖਸ਼ਿਸ਼ ਉਸ ਅਕਾਲ ਪੁਰਖ ਦੀ ਹੈ। ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਇਹ ਸਭ ਬਖਸ਼ਿਸ਼ ਉਸ ਪਰਮਾਤਮਾ ਦੀ ਹੈ। ਤੇ ਫਿਰ ਗੁਰੂ ਦੇ ਪਿਆਰਿਆ, ਤੂੰ ਅਭਿਮਾਨ ਕਿਸ ਚੀਜ਼ ਦਾ ਕਰ ਰਿਹਾ ਹੈ? ਸਨਿਅਤਾ ਰੁਤਬੇ ਕੁਰਸੀਆਂ ਰਾਜ ਭਾਗ ਦੀ ਸ਼ਾਨ, ਸਭ ਕੁਝ ਸਦਕਾ ਜਿਸਮ ਦਾ ਬਖਸ਼ਿਆ ਜੋ ਭਗਵਾਨ, ਕਿ ਇਹ ਸਭ ਕੁਝ ਬਖਸ਼ਿਸ਼ ਉਸ ਪਰਮਾਤਮਾ ਦੀ ਹੈ, ਫਿਰ ਤੂੰ ਮਾਣ ਕਿਸ ਚੀਜ਼ ਦਾ ਕਰ ਰਿਹਾ ਹੈ? ਤੇਰਾ ਤੇਰੇ ਕੋਲ ਕੀ ਹੈ? ਜੋ ਕੁਝ ਵੀ ਤੇਰੇ ਕੋਲ ਹੈ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ। ਸੱਚੀ ਮਨ ਭਾਵਨਾ ਸ਼ਰਧਾ ਹੋਵੇ ਤਾਂ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਜੋ ਪਰਮਾਤਮਾ ਦਾ ਦਿੱਤਾ ਹੈ ਪਰਮਾਤਮਾ ਉਹ ਲੇਖੇ ਵੀ ਲਗਾ ਦਿੰਦਾ ਹੈ, ਤੇ ਜੋ ਆਪਣਾ ਜਨਮ ਸਵਾਰ ਲੈਂਦਾ ਹੈ ਫਿਰ ਉਹ ਦਰਗਾਹ ਦੇ ਵਿੱਚ ਪੂਜਿਆ ਵੀ ਜਾਂਦਾ ਹੈ। ਇਹ ਸ਼ਬਦ ਜੋ ਆਦਿ ਸ਼ਬਦ ਹੈ ਉਹ ਸੋਹਗਦਾ, ਇਹ ਜੀਵਨ ਨੂੰ ਪਲਟ ਦਿੰਦਾ ਹੈ। ਇਹ ਸ਼ਬਦ ਦੇ ਨਾਲ ਅਸੀਂ ਆਪਣੀ 84 ਨੂੰ ਖਤਮ ਕਰ ਸਕਦੇ ਹਾਂ। ਸੱਚੇ ਪਾਤਸ਼ਾਹ ਸਤਿਗੁਰੂ ਗਿਆਨਾ ਜੀ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਇਹ ਜਨਮ ਅਮੁੱਲੜਾ ਮਿਲੇ ਨਸੀਬਾਂ ਨਾਲ, ਇਸ ਨੂੰ ਤਰਸਣ ਦੇਵ ਤੇ ਸਵਰਗਪੁਰੀ ਵਿੱਚ ਜੋਤਾਂ ਬਾਲ। ਕਿ ਇਹ ਅਮੁੱਲੜਾ ਜਨਮ ਮਾਨਸ ਦੇ, ਚਾਹੇ ਉਹ ਨਰ ਚਾਹੇ ਉਹ ਨਾਰ, ਇਸ ਮਾਨਸ ਦੇ ਨੂੰ ਸਵਰਗਪੁਰੀ ਦੇ ਦੇਵਤੇ ਵੀ ਤਰਸਦੇ ਨੇ। ਮਹਾਰਾਜ ਜੀ ਬਾਣੀ ਵਿੱਚ ਸਮਝਾਉਣਾ ਕਰਦੇ ਨੇ ਇਸ ਨੂੰ ਤਰਸਣ ਦੇਵਤੇ ਸਵਰਗਪੁਰੀ ਵਿੱਚ ਜੋਤਾਂ ਬਾਲ, ਇਸ ਦੇਹ ਨੂੰ ਸਵਰਗਾਂ ਦੇ ਵਿੱਚ ਬੈਠੇ ਦੇਵਤੇ ਵੀ ਤਰਸ ਰਹੇ ਨੇ ਕਿ ਸਾਨੂੰ ਮਾਨਸ ਦੇਹ ਮਿਲ ਜਾਵੇ ਤੇ ਅਸੀਂ ਮਾਤ ਲੋਕ ਦੇ ਵਿੱਚ ਜਾ ਕੇ ਸਿਮਰਨ ਕਰ, ਭਗਤੀ ਕਰ, ਉਸ ਪਰਮਾਤਮਾ ਤੋਂ ਖੁਸ਼ੀਆਂ ਪ੍ਰਾਪਤ ਕਰ ਸਕੀਏ, ਉਸ ਪਰਮਾਤਮਾ ਦੇ ਚਰਨਾਂ ਦਾ ਪਿਆਰ ਪਾ ਸਕੀਏ। ਮਹਾਰਾਜ ਜੀ ਸਮਝਾਉਣਾ ਕਰਦੇ ਹਨ ਕਿ ਜੋ ਵੀ ਧਰਮੀ, ਜੋ ਇਨਸਾਨ ਸ਼੍ਰੀ ਆਦਿ ਰਮਾਇਣ ਦਾ ਸਿਮਰਨ ਕਰੇਗਾ ਇੱਕ ਚਿੱਤ ਲਾ ਕੇ, ਉਹ ਇਨਸਾਨ ਇਸ ਜਹਾਨ ਦੇ ਵਿੱਚ ਮਨ ਇੱਛੇ ਫਲ ਪਾ ਸਕਦਾ ਹੈ। ਸਤਿਗੁਰੂ ਗਿਆਨਾ ਜੀ ਮਹਾਰਾਜ ਕਲਯੁਗ ਦੇ ਅਵਤਾਰ, ਉਹਨਾਂ ਦੇ ਮੁਖਾਰਬਿੰਦ ਦੇ ਵਿੱਚੋਂ ਇਹ ਬ੍ਰਹਮ ਦੀਆਂ ਗੱਲਾਂ ਸੁਣ, ਇਹ ਵਿਚਾਰਾਂ ਸੁਣ। ਚਾਰੇ ਵਰਨ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਗਏ, ਸ਼ਰਧਾਵਾਨ ਬਣ ਗਏ ਸਤਿਗੁਰਾਂ ਦੇ, ਚੜਾਵੇ ਚੜ੍ਹਨ ਲੱਗ ਪਏ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ, ਬੇਸ਼ੁਮਾਰ ਰੌਣਕਾਂ ਲੱਗ ਪਈਆਂ ਤੇ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਬਰਕਤਾਂ ਬਖਸ਼ਣ ਲੱਗ ਪਏ ਆਪਣੇ ਪਿਆਰਿਆਂ ਨੂੰ, ਦੁੱਧ ਪੁੱਤ ਲਛਮੀ
ਜੋ ਕੋਈ ਵੀ ਸ਼ਰਧਾਵਾਨ ਆ ਕੇ ਮੰਗਦਾ ਸਤਿਗੁਰੂ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਜਾ ਰਹੇ ਨੇ। ਪਿੰਡਾਂ ਪਿੰਡਾਂ ਦੇ ਵਿੱਚ ਸਤਿਗੁਰੂ ਜੀ ਦੀਵਾਨ ਸਜਾ ਰਹੇ ਨੇ, ਨਗਰ ਨਗਰ ਨੂੰ ਸੱਚੇ ਨਾਮ ਵਿੱਚ ਰੰਗਦੇ ਜਾ ਰਹੇ ਨੇ। ਇੱਕ ਪਿੰਡ ਸਤਸੰਗ ਹੁੰਦਾ, ਅਗਲਾ ਪਿੰਡ ਸਤਿਗੁਰਾਂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਇਹ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀ ਦੀ ਸੋਭਾ ਅੰਬਰਾਂ ਤੱਕ ਪਹੁੰਚ ਗਈ। ਸੁਗੁਰੂ ਰੂਪ ਗੁਰੂ ਨੂੰ ਪਿਆਰੀ ਸਾਧ ਸੰਗਤ ਜੀ ਉਹ ਸਰਵਣ ਕਰ ਰਹੇ ਹੋ ਆਪ ਜੀ ਸੁਹਾਵਣਾ ਸਫ਼ਰ। ਧੰਨ ਧੰਨ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜਦੋਂ ਕੁੰਭ ਦਾ ਮੇਲਾ ਚੱਕਰਵਰਤੀ ਸੰਤ ਮਹਾਂਪੁਰਸ਼ਾਂ ਦੇ ਨਾਲ ਦੇਖਣ ਲਈ ਹਰਿਦੁਆਰ ਨੂੰ ਤੁਰ ਪੈਂਦੇ ਨੇ, ਕਿਉਂਕਿ ਚੱਕਰਵਰਤੀ ਜੋ ਸੰਤ ਮਹਾਂਪੁਰਸ਼ ਸਤਿਗੁਰਾਂ ਨੂੰ ਮਿਲਣ ਦੇ ਲਈ ਆਏ ਸਨ, ਇੱਛਾ ਜਿਤਾਈ ਸਤਿਗੁਰਾਂ ਨੂੰ ਕਿ ਸਾਡੀ ਮਨ ਦੀ ਇੱਛਾ ਹੈ ਕਿ ਇਹ ਕੁੰਭ ਦਾ ਮੇਲਾ ਜੋ 12 ਸਾਲ ਬਾਅਦ ਆਉਂਦਾ ਹੈ ਅਸੀਂ ਆਪ ਜੀ ਦੇ ਨਾਲ ਦੇਖੀਏ। ਸਰਵਣ ਕਰ ਰਹੇ ਹੋ ਆਪ ਜੀ ਕਿ ਕਿਵੇਂ ਸਤਿਗੁਰੂ ਹਰਿਦੁਆਰ ਨੂੰ ਜਾਂਦਿਆਂ ਜਾਂਦਿਆਂ ਰਸਤੇ ਦੀਆਂ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਕਰਦੇ ਜਾ ਰਹੇ ਨੇ, ਕਿਵੇਂ ਉਸ ਪਰਮਾਤਮਾ ਦੇ ਰੰਗ ਵਿੱਚ ਰੰਗਦੇ ਜਾ ਰਹੇ ਨੇ। ਅੱਜ ਆਪ ਜੀ ਨੇ ਸਰਵਣ ਕੀਤਾ ਅੰਗ ਨੰਬਰ 92 ਤੋਂ। ਸੋ ਅਰਦਾਸ ਬੇਨਤੀ ਕਰਦੇ ਕਿ ਇਹ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀਓ ਜਿਵੇਂ ਆਪ ਜੀ ਨੇ ਅਨੇਕਾਂ ਜੀਵਾਂ ਦਾ ਕਲਿਆਣ ਕੀਤਾ ਉਸੇ ਹੀ ਤਰ੍ਹਾਂ ਆਪ ਜੀ ਇਸ ਸੰਸਾਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ। ਆਪ ਜੀ ਸੰਗਤਾਂ ਦੇ ਅੰਗ ਸੰਗ ਸਹਾਈ ਹੋ, ਕਿਰਪਾ ਕਰੋ ਇਸ ਕੁਸ਼ਟ ਰੋਗ ਨੂੰ ਖਤਮ ਕਰੋ। ਜਿਵੇਂ ਆਪ ਜੀ ਨੇ ਮਾਤਾ ਹਰਬੰਸ ਕੌਰ ਜੀ ਦੇ ਪੁੱਤਰ ਨੂੰ ਜੀਵਨ ਦਾਨ ਬਖਸ਼ਿਆ, ਮਰਿਆ ਹੋਇਆਂ ਨੂੰ ਪ੍ਰਾਣ ਬਖਸ਼ ਦਿੱਤੇ, ਕੁਸ਼ਟ ਰੋਗ ਦੂਰ ਕਰ ਦਿੱਤੇ, ਇਹ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀਓ ਕਿਰਪਾ ਕਰੋ ਇਸ ਸੰਸਾਰ ਤੇ। ਅਰਦਾਸ ਬੇਨਤੀ ਕਰਦੇ ਹਾਂ ਜੋ ਰੂਹਾਂ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਨਾਲ ਜੁੜਦੀਆਂ ਨੇ, ਸਤਿਗੁਰੂ ਉਹਨਾਂ ਦੀਆਂ ਹਾਜ਼ਰੀਆਂ ਕਬੂਲ ਕਰ ਜੋ ਅੰਮ੍ਰਿਤ ਵਿੱਚ ਇਲਾਹੀ ਬਾਣੀ ਨੂੰ ਸਰਵਣ ਕਰਦੇ ਹਨ, ਸਦਾ ਉਹਨਾਂ ਦੇ ਅੰਗ ਸੰਗ ਸਹਾਈ ਹੋਣ। ਨਾਮ ਸ਼ਬਦ ਦੀਆਂ ਦਾਤਾਂ ਬਖਸ਼ਣ ਸਤਿਗੁਰੂ, ਜੋ ਰੂਹਾਂ ਗੁਰੂ ਘਰਾਂ ਤੋਂ ਅੰਮ੍ਰਿਤ ਵੇਲੇ ਤੋਂ ਦੂਰ ਹਨ, ਸਤਿਗੁਰੂ ਮਤ ਸਮਤ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ, ਗੁਰੂ ਘਰ ਦਾ ਪਿਆਰ ਬਖਸ਼ਣ, ਬਾਣੀ ਦਾ ਸਤਿਕਾਰ ਬਖਸ਼ਣ, ਨਾਮ ਸ਼ਬਦ ਦੀਆਂ ਦਾਤਾਂ ਬਖਸ਼ਣ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ, ਸਾਹਿਬੇ ਕਮਾਲ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਕੀ ਜੈ, ਬੋਲੋ ਰੇ ਬਾਈ ਸਭ ਸੰਤਨ ਕੀ ਜੈ।